संत शरण जो जान परे सो जान उधरण हार, संत की निंदा नानक बहुर बहुर अवतार। वाहिगुरु जी का खालसा। भाई साहब का वाहिगुरु जी का बहुत बहुत धन्यवाद। उपरंत बेनती करा, समा बेशक मैं बद देना चाहता सी, लेकिन अगे बहुत सारे महापुरुष थोड़े ही समय के अंदर स्टेज पर पहुँचने वाले ने। दो धारणा की हाजरी, सत्कारयोग संत बाबा जसपाल सिंह धालियां वाले, 5-6 मिनट का समा, उन्होंने बाद संत बाबा कुलवंत सिंह जी राड़ा साहब वाले, वो भी कृपा करके नेड़े आ जाण, फिर थोड़ा समा पौने दर्शन करांगे। उपरंत भाई साहब भाई सुखदेव सिंह जी तरन तारण, जो जिन्होंने बड़ा लंबा समा बतौरे रागी सिंह सचखंड वासी संत बाबा अजीत सिंह जी हंसाली वाले महापुरखों के स्थान पर रह के बहुत सेवा निभाई। उपरंत पिछले वालों लंबे टाइम तो लैके हर समागम से इस स्थान पर आके सेवा भरते हैं। आओ दो धारणा की हाजरी, संत बाबा जसपाल सिंह जी धालियां वाले। जी दूर कतु न जाई प्रभ जी हाजरा हजूर है, दूर कतु न जाई प्रभ जी हाजरा हजूर है। प्रभ जी हाजरा हजूर है, दूर कदे ना जाई प्रभ जी हाजरा हजूर है। प्रभ जी हाजरा दूर है,
ਕਰੈ ਪ੍ਰੇਖੋ ਤੈ ਹਜੂਰ ਦੂਰ ਕਤੂ ਨਾ ਜਾਈ। ਸੰਗਤ ਜੀ, ਅੱਜ ਅਸੀਂ ਐਸੇ ਮਹਾਂਪੁਰਖਾਂ ਦੀ ਯਾਦ ਜੁੜੇ ਹਾਂ ਜਿਹੜੇ ਪਹਿਲਾਂ ਵੀ ਹਾਜ਼ਰ ਸੀ, ਅੱਜ ਵੀ ਸਾਡੇ ਵਿੱਚ ਹਾਜ਼ਰ ਨੇ। ਇਹ ਸਾਨੂੰ ਭਾਵਨਾ ਦੀ ਲੋੜ ਹੈ। ਜਿੰਨੀਆਂ ਵੀ ਸਿੱਖ ਸੰਗਤਾਂ ਐਸੇ ਮਹਾਂਪੁਰਖਾਂ ਦੀ ਪਿਆਰੀ ਯਾਦ ਜੁੜ ਬੈਠੀਆਂ ਨੇ, ਉਹਨਾਂ ਦੇ ਕੋਲੋਂ ਜੀਵਨ ਦੀ ਜੁਗਤ ਪ੍ਰਾਪਤ ਕਰੀਏ। ਉਹ ਧਾਰਨਾ ਪੜ੍ਹੀਏ, ਸਤਿਗੁਰੂ ਜੀ ਮਹਾਰਾਜ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਆਏ ਹਾਂ। ਗੁਰੂ ਵਾਲੇ ਬਣੀਏ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਤੇਰੀ ਪ੍ਰੀਤਮਾ ਯਾਦ ਵਿੱਚ ਦੀ ਤੇਰੀ ਪ੍ਰੀਤਮਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੇਰੀ ਪ੍ਰੀਤਮਾ, ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੇਰੀ ਪ੍ਰੀਤਮਾ। ਬੋਲੋ ਜੀ ਸਾਰੇ, ਯਾਦ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਸਾਹਿਬ ਸੰਗਤ ਜੀ, ਇਹ ਸਾਨੂੰ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਸਪਾਲ ਸਿੰਘ ਜੀ ਤਾਲੀਆਂ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਬਹੁਤ ਹੀ ਸਤਿਕਾਰ ਦੇ ਨਾਲ ਬੇਨਤੀ ਕਰਾਂਗਾ, ਸੰਤ ਬਾਬਾ ਕੁਲਵੰਤ ਸਿੰਘ ਜੀ ਰਾੜਾ ਸਾਹਿਬ ਮਾਈਕ 'ਤੇ ਆਉਣਗੇ, ਪੂਰਨ ਮਹਾਂਪੁਰਸ਼ਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਟ ਕਰਨਗੇ। ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕੁਲਵੰਤ ਸਿੰਘ ਜੀ, ਜੋ ਕੀਰਤਨ ਦੁਆਰਾ ਪੂਰਨ ਮਹਾਂਪੁਰਸ਼ਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਟ ਕਰਨਗੇ। 10 ਮਿੰਟ ਦੇ ਲਈ ਬੇਨਤੀ ਹੈ, ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ ਰਾੜਾ ਸਾਹਿਬ। ਆਓ ਸਟੇਜ 'ਤੇ ਪੰਥ ਦੀ ਮਹਾਨ ਹਸਤੀ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਕਥਾਵਾਚਕ, ਉਹ ਵੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਪਹੁੰਚ ਚੁੱਕੇ ਨੇ। ਥੋੜ੍ਹੇ ਸਮੇਂ ਤੋਂ ਬਾਅਦ ਉਹਨਾਂ ਦੇ ਵੀ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਜਾਣਗੇ, ਸੋ ਸੰਗਤਾਂ ਦੇ ਦਰਸ਼ਨ ਕਰਨਗੇ। ਔਰ ਸਤਿਕਾਰਯੋਗ ਭਾਈ ਸਾਹਿਬ ਭਾਈ ਮਨਵੀਰ ਸਿੰਘ ਜੀ ਨੂੰ ਬੇਨਤੀ ਕਰਾਂਗਾ, ਗੁਰੂ ਘਰ ਦੀ ਸਨਮਾਨ ਨਿਸ਼ਾਨੀ ਦੇਣਗੇ ਸੰਤ ਬਾਬਾ ਜਸਪਾਲ ਸਿੰਘ ਜੀ ਤਾਲੀਆਂ ਵਾਲਿਆਂ ਨੂੰ, ਜਿਨ੍ਹਾਂ ਨੇ ਕੀਰਤਨ ਦੁਆਰਾ ਹਾਜ਼ਰੀ ਭਰੀ ਹੈ। ਸਤਿਕਾਰਯੋਗ ਸੰਤ ਬਾਬਾ ਜਸਪਾਲ ਸਿੰਘ ਜੀ ਤਾਲੀਆਂ ਵਾਲੇ, ਬੋਲੇ ਸੋ ਨਿਹਾਲ।